बिस्मिल्लाहिर्रहमानिर्रहीम। मेरी आवाज़ आ रही है ना? जी जी। मेरे इत्थे आउण दे दो मकसद सन। एक ते सी कि काफ़ी देर का चक्कर नहीं लगा, इस कोरोना की वजह तो मैं घट आमदोरफ्त रखी और अत्याची ज़्यादा फीस के तहत मैं अमल करने उते मुलाकातें भी घट की। एक तो थोड़े ना मुलाकात हुई, बड़ा अच्छा लगा। कोर्ट महमूद से मैनू बड़ा फखर है कि अगर मैं उन्होंने खिदमत भरपूर तरीके ना की है, उन्होंने भी बेसाब मेरे ना प्यार किया। और इस इलेक्शन के जो बड़ा अजीब जहा जो तो पता है कि धांधली करन दे उत्ते सारी सरकार सी उस वेले जो माहौल तो पता पोलिंग के उत्ते या सारा की माहौल से सारे पाकिस्तान है जो साढ़े भी इतने। लेकिन उसके बावजूद कोर्ट महमूद ने एक मिसाली रिजल्ट दिता है। कभी थोड़ा प्यार बोलांगा नहीं। सियासत इस तरह चलती है पी, इतने पाकिस्तान के जो सियासत है वो रोशनी बड़ी लंबी गल हो जाएगी। लेकिन दूसरा जो मकसद सी ये सी कि जिथे मैं दूसरे इतने कोशिश की थी काम करन दी, उत्थे मैं 2017 दे विच तुहाडे पिंड दी गैस भी कराई जिहड़ी इन्होंने, क्योंकि लंबा काम हुंदा बड़ा जिवें इत्थे फैसल साहब ने दस्सिया। तो जो 18 दे विच असीं पहुंचे, जिवें साढ़े खिलाफ़ साजिश हो रही सी, 5-6 महीने पहले इलेक्शन कमीशन ने उस वेले बैन ला दिता कि कोई डिवेलपमेंट स्कीम हो नहीं सकती। हालांकि वह गैर कानूनी गल सी, शड्यूल अनाउंस हो जाए इलेक्शन का तो उस तो बाद वो कर सकते, लेकिन वो जिहड़ा काम होया वो गैर इन्नी गैर कानूनी सी। लेकिन क्योंकि उन्होंने उत्ते किसी होर पासों प्रैशर हुंदा सी, हुकूमत साडी सी, लेकिन साडी कोई नहीं चल रही किसी होर पासों जिहड़े हुक्म आउंदे हन वो मन्ने जा रहे सन। लादा जिहड़ा पाइप मैं सटाया सी नाजर तो और बंडी फैजाबाद वालों नगीना तो जिहड़े तुसीं आ इत्थे बैठे सन नाजर वाले ते बाई हिचकीपुर वाले सारे जिहड़े अमर पिया गल करदा सी, उहदे ते काफ़ी लैदे होई और क्या गया इलेक्शन में तकरीरां च क्या गया कि सारी जिहड़ी यह जी पाइप सटवाया गया ये फ्राड है, जैली है, ये इलेक्शन स्टंट है। अगर लोगों को याद होए तो मेरे खिलाफ़ तकरीर की गई, बिल्कुल मैं कहता सी यार मंजूरशुदा मनसूबे ने उन्हें रोके ने, यह हुण वापस नहीं हो सकता जो मर्जी हो। और इलेक्शन तो बाद इन्हां दी गवर्नमेंट आ गई, ये जिन्ना रोक सकते हैं इन्हें रोकया। हत्ता कि मैं तुहानू हलफन गल दसन लगा, मैं उन्होंने फिर ये गल कही कि नैब का केस है, अगर ये पाइप गल सड़ गया तो ये सारा पैसा जिहड़ा ना ये नैब दे विच सारे केस जाएगा, ये बड़ा फिट केस है नैब का। और इस करन तो बाद उन्होंने आके पाइप दबना शुरू किया, वरना शायद अज भी ये हालात इंज दे ही होंगे। ये मैं मैनू एक एक जज्बा है, शौक है, मेरा ईमान है खिदमत का, मैं चलता फिरता चीज़ा अपने इलाके दियाँ करता रही। खैर वो दबिया गया, उस तो बाद अगला मरला आ जाता इन्हां चीज़ों का कि जी अगे शुरू करना है किस तरह करना है। हुण जिहड़े पिंड पाया तकमील ते पहुँचे सन वह भी रुके सन, जिवें ईसन सारा पाइप पै गया सी, लेकिन फिर भी रुकिया सी। फिर TBS लगते ने, फिर पाइप पैंदी है गलियां दे विच। ये हुण पिंडां दा हुण आ के ते ये मनसूबे जिहड़े ने ना मेरे उत्थे कहन कौन दे नाल शुरू होए और इन्हां दे जॉब नंबर मैं सारे 2-2, 4-4, 5-5 जॉब नंबर लुआए। जिहड़ी मैं गल कर रहा ये मैं तुहाडे नाल गल कर रहा ईमानन कुरानन हल्फन, साढ़े को रिकॉर्ड भी है, फाइल लैके आ रिकॉर्ड भी है फाइल, जिहड़ा इन्हां नूं कख पता नहीं की हो रहा है, ना इन्हां नूं कोई समझ ना इन्हां नूं कोई
ਮੀਆਂ ਜਲੀਲ ਸਾਹਿਬ ਨੇ ਦਰਖਾਸਤ ਉੱਥੇ ਦਿੱਤੀ ਗੈਸ ਵਾਲਿਆਂ ਨੂੰ ਫੇਸਬੁੱਕ 'ਤੇ ਦਿੱਤੀ, ਫੇਸਬੁੱਕ ਤੋਂ ਉਹਦੀ ਕਾਪੀ ਵਿਚਾੜੀ ਕਿ ਇਹਨਾਂ ਪਿੰਡਾਂ ਦਾ ਸਰਵੇ ਕੀਤਾ ਗਿਆ। ਕਾਪੀ ਦੇ ਦੇ ਸ਼ੱਕਰ ਸਰਵੇ ਇਹਨਾਂ ਦਾ ਤਾਂ 2017 'ਚ ਹੋ ਗਿਆ ਸੀ, ਉਹਨਾਂ ਨੂੰ ਤਾਂ ਇਹ ਵੀ ਨਹੀਂ ਸੀ ਪਤਾ। ਗਾਜ਼ੀਪੁਰ ਦੀ ਮਿਸਾਲ ਤੁਹਾਨੂੰ ਦੱਸ ਦਿੰਦੇ, ਇਸ ਦੇ ਉੱਤੇ ਕਿੱਸਾ ਗਾਜ਼ੀਪੁਰ ਦਾ ਪਾਕਿਸਤਾਨ ਦੇ ਟੌਪ ਲੈਵਲ ਦਾ ਜਿਹੜਾ ਅਹੁਦਾ ਹੈ ਨਾ ਉੱਥੇ ਗਿਆ, ਇਹਨੂੰ ਪਤਾ ਸਾਰਾ ਜੀ ਬਿਲਕੁਲ। ਲੇਕਿਨ ਇਹਨਾਂ ਦੇ ਕਦੀ ਵਾਪਸ ਹੋ ਜਾਣੀਆਂ ਮਸ਼ੀਨਾਂ, ਕਦੀ ਕੁਝ ਹੋ ਜਾਣਾ, ਕਦੀ ਮੰਡਾ ਸਾਹਿਬ ਪਹੁੰਚ ਜਾਣਾ, ਕਦੀ ਕਿਸੇ ਪਹੁੰਚ ਜਾਣਾ, ਕਦੀ ਵਜ਼ੀਰ ਸਾਹਿਬ ਨੇ ਵਿੱਚ ਆ ਜਾਣਾ ਬਹੁਤ। ਲੇਕਿਨ ਉਸ ਮੁਸ਼ਕਲ ਦੇ ਵਿੱਚੋਂ ਇਸ ਜਵਾਨ ਦੀ ਹਿੰਮਤ, ਔਰ ਮੈਂ ਯਕੀਨੀ ਤੌਰ 'ਤੇ ਨਾਮ ਕਰਦਾ ਸੀ, ਔਰ ਸ਼ੁਰੂ ਹੋਇਆ ਔਰ ਅੱਜ ਅਲਹਮਦੁਲਿਲਾ ਉੱਥੇ ਮੀਟਰ ਵੀ ਇਹਨਾਂ ਲਵਾਏ ਨੇ ਔਰ ਗੈਸ ਉੱਥੇ ਚੱਲਦੀ ਹੈ। ਔਰ ਇਹ ਅਲੱਗ ਗੱਲ ਹੈ ਕਿ ਇੰਨਾ ਵੱਡੀ ਜਦੋਂ ਜਦ ਜਹਾਦ ਕਰਕੇ, ਉਹ ਜਹਾਦ ਹੀ ਸੀ, ਅਤੇ ਜਦੋਂ ਇਹ ਸਾਰਾ ਕੰਮ ਹੋ ਗਿਆ, ਤੁਸੀਂ ਤਾਂ ਕੰਮ ਤੋਂ ਪਹਿਲਾਂ ਮੈਨੂੰ ਬੜੀ ਜ਼ਬਰਦਸਤ ਚਾਹ ਪਿਆਈ, ਇੱਕ ਥੋੜ੍ਹੀ ਜਿਹੀ ਮਠਿਆਈ ਲਿਆ ਕੇ ਮੈਨੂੰ ਘਰ ਦੇ ਗਿਆ। ਉਹਨਾਂ ਦੇ ਨਹੀਂ ਫੌਜੀਆਂ ਦੀ ਵਜ੍ਹਾ ਤੋਂ ਪੱਕੀ, ਨਹੀਂ ਨਹੀਂ ਮਿਹਰਬਾਨੀ, ਮੈਂ ਤਾਂ ਤੁਹਾਨੂੰ ਵੈਸੇ ਥੋੜ੍ਹਾ ਆਸਾਨ ਵਾਸਤੇ ਕਰ ਰਿਹਾ ਸਾਂ। ਹੁਣ ਜਿਹੜੇ ਨੇ ਨਾ ਦੂਸਰੇ ਪਿੰਡ, ਈਸਨ ਦਾ ਮਸਲਾ ਖੜਾ ਹੋ ਗਿਆ ਕਿ ਇਫਤਤਾਹ ਅਸਾਂ ਕਰਨਾ ਜੀ, ਗਾਜ਼ੀਪੁਰ ਤੋਂ ਅਗਰ ਜਾਨ ਛੁੱਟੀ ਫਿਰ ਈਸਨ 'ਤੇ ਅਸਾਂ ਕੋਈ ਚਲਾਇਆ ਥੋੜ੍ਹਾ ਜਿਹਾ ਦਾਬਾ ਸ਼ਾਬਾ, ਉੱਥੋਂ ਗੱਲ ਮੇਰਾ ਲੱਗੀ ਹੋਣਾ। ਹੁਣ ਕੋਟਵੇਂ ਮੂੰਹ 'ਤੇ ਆ ਗਈ। ਹੁਣ ਮੈਂ ਤੁਹਾਨੂੰ ਵੈਸੇ ਦੱਸਣਾ, ਮੈਂ ਇਹਨਾਂ ਚੀਜ਼ਾਂ ਵਾਲਾ ਨਹੀਂ, ਲੇਕਿਨ ਇੱਥੇ ਕੰਮ ਹੀ ਇਹੋ ਜਿਹਾ। ਦੂਜਾ ਸ਼ਰੀਫਪੁਰ ਤੋਂ ਬਾਹਰ ਜਿਹੜਾ ਇਲਾਕਾ ਹੈ, ਉੱਥੇ ਕੋਈ ਕਿਸਮ ਦਾ ਮਸਲਾ ਨਹੀਂ ਮਿਲਦਾ, ਕੋਈ ਕਿਸੇ ਕਿਸਮ ਦਾ ਮਸਲਾ ਨਹੀਂ, ਇਹੋ ਜਿਹੀ ਸ਼ਰਾਰਤ, ਇਹੋ ਜਿਹਾ ਇਫਤਤਾਹ, ਇਸ ਤਰ੍ਹਾਂ ਦੇ। ਬਿਲਕੁਲ ਮੀਆਂ ਸਾਹਿਬ ਦਾ ਵੀ ਇਲਾਕਾ ਹੈ, ਉੱਥੇ ਵੀ ਗੈਸ ਪੈ ਰਹੀ ਹੈ। ਅਗਲੇ ਦਿਨ ਮੋਮਨਪੁਰੇ ਜਾ ਕੇ ਤਾਂ ਸਾਰਾ ਅਸੀਂ ਕਿਰਾਇਆ ਜੋਬ ਨੰਬਰ ਲਾ ਕੇ, ਕੋਈ ਕਿਸੇ ਨੂੰ ਕੋਈ ਦਿਲਚਸਪੀ ਨਹੀਂ, ਸਿੱਧੀ ਸਿੱਧੀ ਅਸੀਂ ਕਰ ਰਹੇ ਹਾਂ। ਕਾਲਰ ਸੀ, ਉਹ ਕਾਲਰ ਜਿਹੜਾ ਪਿੰਡ ਹੈ ਉੱਥੇ ਸਾਰਾ ਕੀਤਾ, ਇਫਤਤਾਹ ਵੀ ਕੀਤਾ ਇਹਨਾਂ ਨੇ ਆਪ ਜਾ ਕੇ, ਮੈਂ ਤਾਂ ਨਹੀਂ ਜਾ ਸਕਿਆ। ਲੇਕਿਨ ਮਕਸਦ ਇਹ ਵੇ ਕਿ ਇੱਥੇ ਜਿਹੜੇ ਇਰਦ ਗਿਰਦ ਜਿਹੜੇ ਮਾਮਲਾਤ ਨੇ, ਉਹ ਤੰਗ ਕਰਦੇ ਨੇ ਯਾਰ। ਇਹ ਉਹ ਬੰਦੇ ਨੇ ਜਿਹੜੇ ਆਉਂਦੇ ਨੇ, ਨਾ ਖੇਡਾਂਗੇ ਅਤੇ ਨਾ ਖੇਡਣ ਦਿਆਂਗੇ। ਯਾਰ ਮੈਂ ਕਹਿੰਦਾ ਕਿ ਯਾਰ ਉਹ ਕਹਿੰਦੇ ਨੇ ਇੱਕ ਬੇਗਾਨੀ ਸ਼ਾਦੀ 'ਚ ਅਬਦੁੱਲਾ ਦੀਵਾਨਾ, ਕੰਮ ਮੇਰਾ ਮਤਲਬ ਅਸੀਂ ਕਰ ਰਹੇ ਹਾਂ, ਔਖੇ ਅਸੀਂ ਹੋ ਰਹੇ ਹਾਂ, ਰਾਤ ਦਿਨ ਅਸੀਂ ਸਿਰ ਮਾਰ ਰਹੇ ਹਾਂ ਤੁਹਾਡੀ ਫਲਾਹ ਬਹਿਬੂਦ ਵਾਸਤੇ। ਇਹ ਜਦੋਂ ਕੰਮ ਹੋ ਜਾਂਦਾ ਹੁੰਦੇ ਨੇ ਜੀ, ਉਹ ਕੋਈ ਤਸਵੀਰ ਕੋਈ ਲਵਾਉਂਦਾ, ਮੈਨੂੰ ਬੜਾ ਯਾਦ ਹੈ, ਉਹ ਕਹਿੰਦੇ ਨੇ ਜੀ ਕਿ ਕਿਸੇ ਦੇ ਘਰ 'ਚ ਤਸਵੀਰ ਲੱਗੀ ਸੀ ਸ਼ੇਰ ਨੂੰ ਮਾਰ ਕੇ ਨਾ, ਅਤੇ ਉੱਤੇ ਪੈਰ ਰੱਖ ਕੇ ਇਹਨਾਂ ਨੇ ਬੰਦੂਕ ਫੜ ਕੇ ਖਲੋਤਾ ਸੀ। ਉਹ ਮੈਂ ਕਿਹਾ ਤੂੰ ਸ਼ੇਰਾਂ ਦਾ ਸ਼ਿਕਾਰ ਵੀ ਕਰਨਾ ਹੈ, ਸਾਡਾ ਦੋਸਤ ਸੀ। ਉਹਨੇ ਕਿਹਾ ਕਦੋਂ ਸ਼ੇਰ ਮਰੇ ਮਰਾਇਆ ਅਤੇ ਉੱਤੇ ਫੋਟੋ ਲਵਾਈ। ਇਹ ਉਹ ਬੰਦੇ ਨੇ, ਇਮਾਨਦਾਰੀ ਦੇ ਨਾਲ ਮੈਂ ਤੁਹਾਨੂੰ ਦੱਸਣਾ, ਮੇਰਾ ਜ਼ਮੀਰ ਇਹ ਨਹੀਂ ਕੰਮ ਕਰਦਾ ਕਿ ਮੈਂ ਕੋਈ ਕਰ ਰਿਹਾ ਹੋਏ ਤਾਂ ਮੈਂ ਜਾ ਕੇ ਕਹਾਂ। ਮੇਰੀ ਜ਼ਬਾਨ, ਮੇਰਾ ਦਿਲ ਦਿਮਾਗ, ਮੇਰਾ ਅਸੂਲ ਖੁਦਾ ਦੀ ਕਸਮੇ ਨਹੀਂ ਕਰ ਸਕਦਾ। ਮੈਂ ਮਤਲਬ ਹੋਰ ਤਰ੍ਹਾਂ ਦਾ ਬੰਦਾ ਵਾਂ, ਮੈਂ ਤਾਂ ਕਿਤੇ ਕੰਮ 'ਤੇ ਵੀ ਨਹੀਂ ਆਉਂਦਾ। ਮੈਂ ਕਹਿੰਦਾ ਯਾਰ ਲੋਕਾਂ ਨੂੰ ਸਹੂਲਤਾਂ ਮਿਲਣੀਆਂ ਚਾਹੀਦੀਆਂ, ਕੋਈ ਵੀ ਕਰੇ। ਹੁਣ ਉੱਧਰ ਇੱਕ ਦੋ ਪਿੰਡ ਸਾਡੇ ਮੁਕੰਮਲ ਹੋਏ ਨੇ 119 ਦੇ ਵਿੱਚ, ਉਹ ਇਫਤਤਾਹ ਕਰਨਾ ਚਾਹੁੰਦੇ ਨੇ ਬ੍ਰਿਗੇਡੀਅਰ ਸਾਹਿਬ। ਉਹ ਪਿੰਡ ਵਾਲੇ ਆਉਂਦੇ ਨੇ ਜੀ ਅਸੀਂ ਨਹੀਂ ਕਰਾਉਣਾ, ਉਹ ਹੁਣ ਸਾਲ ਤੋਂ ਪਿਆ। ਮੈਂ ਉਹਨਾਂ ਨੂੰ 10 ਦਫ਼ਾ ਕਿਹਾ ਕਿ ਯਾਰ ਤੁਸੀਂ ਕਰਾ ਲਓ, ਤੁਹਾਡੀ ਗੈਸ ਚੱਲੇ। ਉਹ ਕਹਿੰਦੇ ਸਾਨੂੰ ਗੈਸ ਨਾ ਚਲਾਉਣੀ ਮਨਜ਼ੂਰ ਹੈ, ਜਦੋਂ ਤੁਸੀਂ ਆਓਗੇ ਫਿਰ ਵੇਖੀ ਜਾਏਗਾ। ਮੈਂ ਤੁਹਾਨੂੰ ਇਮਾਨ ਨਾਲ ਤੁਹਾਨੂੰ ਕਰਦਾ, ਇੱਥੇ ਭੱਟੀਆਂ ਵਾਲਾ, ਆਹ ਭੱਟੀਆਂ ਵਾਲਾ ਸੋਢੀ, ਮੈਂ ਗੈਸ ਉੱਥੇ ਮਨਜ਼ੂਰ ਕਰਾਈ ਵਜ਼ੀਰ ਆਜ਼ਮ ਤੋਂ, ਔਰ ਉੱਥੋਂ ਦਾ MLA ਉਸ ਵੇਲੇ ਮੀਆਂ ਜਵੇਦ ਲਤੀਫ ਸੀ। ਉਹ ਭੱਟੀਆਂ ਵਾਲੇ ਨੂੰ ਕਹਿ ਕੇ ਜੀ ਜਾ ਕੇ ਇੱਕ ਫੈਸਲਾ ਹੋਇਆ ਕਿ ਜਿਹੜਾ ਜਿਹੜਾ ਹਲਕਾ ਹੈ ਉੱਥੇ ਉੱਥੇ ਉਹੀ ਜ਼ਿੰਮੇਦਾਰ ਹੈ, ਪੈਸੇ ਮੈਂ ਦਿੱਤੇ ਸਨ। ਉਹ ਹੁਣ ਉੱਥੇ ਜਾ ਕਵੇ ਕਿ ਜੀ ਮੈਂ ਤਾਂ ਇੱਥੇ ਗੈਸ ਪਾਈਪ ਪੈਣ ਦੇਣਾ ਜੇ ਤੁਸੀਂ ਮੇਰੇ ਤੋਂ ਇਫਤਤਾਹ ਕਰਾਓ। ਉਹਨਾਂ ਕਿਹਾ ਅਸਾਂ ਨਹੀਂ ਕਰਾਉਣਾ, ਜੋ ਮਰਜ਼ੀ ਹੋ ਜਾਏ। ਅਖੀਰ ਉਹ ਨਹੀਂ ਹੋਇਆ, ਮੈਂ ਕਸਮ ਖੁਦਾ ਦੀ ਉਹਨੇ ਮਿੰਨਤਾਂ ਕੀਤੀਆਂ, ਮੈਂ ਯਾਰ ਉਹ ਆ ਜਾਂਦਾ ਤਾਂ ਕਰ ਲੈਂਦੇ, ਉਹ ਇਹਨੂੰ ਪਤਾ ਹੋਏਗਾ ਸਾਰੀ ਕਹਾਣੀ ਦਾ ਕਾਕੇ ਨੂੰ। ਉਹ ਨਹੀਂ ਹੋਇਆ, ਅਖੀਰ ਉਹ ਹਲਕਾ ਮੇਰੇ 'ਚੋਂ ਆਇਆ। ਉਹ ਦੁਬਾਰਾ ਜਦੋਂ ਹਲਕਾਬੰਦੀ ਹੋਈ ਅਤੇ ਫਿਰ ਉੱਥੇ ਹੁਣ ਅਸਾਂ ਸ਼ੁਰੂ ਕਰਾ ਕੇ ਉਸ ਪਿੰਡ 'ਚ ਗੈਸ ਗੂਸ ਸਾਰੀ ਪਵਾਈ ਹੈ, ਪਹਿਲਾਂ ਉੱਥੇ ਦੇ ਉੱਥੇ ਪਈ ਸੀ।
ਇਹ ਚੀਜ਼ਾਂ ਹੁੰਦੀਆਂ ਨੇ ਲੋਕਾਂ ਦਾ ਇੱਕ ਉਨਸ ਔਰ ਜਜ਼ਬਾ, ਉਹ ਸਮਝਦੇ ਨੇ ਕਿ ਕੌਣ ਕੰਮ ਕਰਾ ਰਿਹਾ। ਲੇਕਿਨ ਤੁਹਾਡੇ ਪਿੰਡ ਕਿਉਂਕਿ ਇਸ ਤਰ੍ਹਾਂ ਦੇ ਨੇ, ਇੱਥੇ ਪਾਰਟੀ ਬਾਜ਼ੀ ਇੱਕ ਐਸੀ ਹੈ ਕਿ ਜਿਹੜੇ ਸਾਡੇ ਨਾਲ ਨਹੀਂ, ਉਹਨਾਂ ਨੂੰ ਤੁਸੀਂ ਕਹਿ ਦਿਓ ਕਿ ਦੇਣੇ ਤੋਂ ਨਾ ਕਹਿੰਦੀ ਜੇ ਰਾਤ ਹੈ, ਜੋ ਮਰਜ਼ੀ ਕਰੋ, ਮੈਂ ਜੋ ਵੀ ਕਰ ਦਿਆਂਗਾ। ਉਹਨਾਂ ਕਹਿੰਦਾ ਨਹੀਂ ਜੀ ਐਵੇਂ ਹੈ। ਤੁਹਾਨੂੰ ਪਤਾ ਸਾਰੀਆਂ ਗੱਲਾਂ ਦਾ ਜਦੋਂ ਇਹੋ ਜਿਹੇ ਸਿਲਸਿਲੇ ਹੋਣ ਤਾਂ ਲੋਕ ਗੱਲਾਂ ਕਰਦੇ ਨੇ। ਹੁਣ ਅਸੀਂ ਕੋਟ ਮਹਿਮੂਦ ਦਾ ਜਵਾਬ ਲਵਾਇਆ, ਇਹਨਾਂ ਨੂੰ ਕੱਖ ਨਹੀਂ ਪਤਾ, ਇਹਨਾਂ ਨੂੰ ਪਤਾ ਹੈ ਸ਼ੁਰੂ ਹੋਣ ਲੱਗੀ ਹੈ ਤਾਂ ਪਹੁੰਚ ਜਾਂਦੇ ਨੇ। ਬਾਈ ਤੁਸੀਂ ਤੁਸੀਂ ਤਾਂ ਕਿਸ ਤਰ੍ਹਾਂ, ਮੈਂ ਤਾਂ ਕਹਿੰਦਾ ਕਿ ਕਿਸੇ ਦਿਨ ਮੇਰਾ ਹਾਲੇ ਆ ਜਾਣ ਅਤੇ ਹਲਫਨ ਕੁਰਾਨਨ ਗੱਲ, ਬਾਈ ਕੌਣ ਕਰਾ ਰਿਹਾ ਹੈ, ਇਹ ਕਿਹਦੇ ਪੈਸੇ ਨੇ, ਕੌਣ ਪਾਇਆ ਤਕਮੀਲ ਤੱਕ ਪਹੁੰਚਾ ਰਿਹਾ? ਚੁੱਕ ਜਾਣ ਤਾਂ ਅਸੀਂ ਮਰ ਜਾਂਗੇ, ਸਾਨੂੰ ਕੀ, ਲੋਕਾਂ ਨੂੰ ਤਾਂ ਪਤਾ ਨਾ। ਲੋਕ ਮੇਰੀ ਗੱਲ ਸੁਣੋ, ਲੋਕਾਂ ਨੂੰ ਇਮਾਨਦਾਰੀ ਨਾਲ ਪਤਾ ਹੁੰਦਾ, ਵਕਤੀ ਤੌਰ 'ਤੇ ਚੁੱਪ ਕਰ ਦਿੰਦੇ, ਕੋਈ ਕਿਸੇ ਦੇ ਵਿੱਚ ਭੁਲੇਖਾ ਨਹੀਂ ਹੁੰਦਾ ਕਿ ਕੀ ਸਕੀਮ ਹੈ, ਕੌਣ ਕੀ, ਸਭ ਨੂੰ ਸ਼ੌਕ ਹੈ, ਸਭ ਨੂੰ ਪਤਾ। ਹੁਣ ਇੱਕ ਕੀਸਣ ਤੋਂ ਬਾਅਦ ਇਹ ਆ ਗਿਆ, ਇੱਥੇ ਫੰਡਾ ਪਾਇਆ, ਫਿਰ ਹੁਣ ਫਤੂ ਵਾਲਾ ਮੈਂ ਜੋਬ ਨੰਬਰ ਲਵਾਇਆ ਤੇ ਹਿਚਕੀਪੁਰ, ਨਹੀਂ ਨਹੀਂ ਹਿਚਕੀਪੁਰ ਨਹੀਂ, ਉਹ ਚੱਕੀ ਕੇ ਹੁਣ ਦਿੱਤੇ ਨੇ ਆ ਜਿਹੜੇ ਨੇ ਹਿਚਕੀਪੁਰ, ਹਿਚਕੀਪੁਰ ਤੇ ਹੋ ਗਿਆ, ਹੋ ਗਿਆ ਬਾਕੀ ਉਹਨਾਂ ਦੇ ਦੋ ਦੋ ਕੜੇ ਜੀ ਹਫਤੇ, ਹਾਂ ਮੜ ਇਹ ਵੀ ਹੋ ਗਿਆ। ਹੁਣ 22 ਚੱਕ ਤੇ ਉਹ ਦੂਸਰੇ ਜਿਹੜੇ ਨੇ ਕੀ ਚੱਕ ਜੀ ਕਰ ਰਿਹਾ, 22 ਚੱਕ ਉਹ ਦਿੱਤੇ ਨੇ, ਹੁਣ ਫਤੂ ਵਾਲਾ ਤੇ ਚੱਕੀ ਘੇਰਾ ਵੀ ਦਿੱਤਾ। ਹਾਂਜੀ ਮੈਂ ਪਰਸੋਂ ਵੀ ਫੋਨ ਕੀਤਾ ਸੀ, ਉਹਨੇ ਕਹਿੰਦੇ 2-4 ਦਿਨ ਚ ਅਸੀਂ ਜੋਬ ਨੰਬਰ ਲਾ ਦਿੰਦੇ ਹਾਂ। ਇਹਨਾਂ ਨੂੰ ਕੋਈ ਪਤਾ ਨਹੀਂ ਬਾਨਾ ਹੁੰਦਾ, ਨਾ ਇਹਨਾਂ ਦੇ ਕਹਿਣ 'ਤੇ ਕੋਈ ਕਰਦਾ ਹੀ ਹੈ, ਇਹ ਮੈਂ ਦੱਸਦਾ ਤੁਹਾਨੂੰ। ਉਹ ਇਹਨਾਂ ਦੀਆਂ ਸਿਫਾਰਿਸ਼ਾਂ 'ਤੇ ਮੈਂ ਕਰਦਾ ਰਹਿੰਦਾ ਕਿ ਯਾਰ ਉਹ ਮੰਡਾ ਸਾਹਿਬ, ਚਲੋ ਉਹ ਤਾਂ ਹੁਣ ਮੇਰਾ ਹਾਲੇ ਨਿਕਲ ਹੀ ਗਏ ਨੇ, ਮੀਆਂ ਜਲੀਲ ਸਾਹਿਬ ਵਿੱਚ ਵੜ ਰਹੇ ਨੇ, ਉਹ ਕਿਤੇ ਮੈਨੂੰ ਨਜ਼ਰ ਆਉਂਦੇ ਨੇ ਉੱਥੇ, ਤਾਂ ਮੈਂ ਕਿਹਾ ਮੰਡਾ ਸਾਹਿਬ ਤਾਂ ਦੌੜ ਜਾਂਦੇ ਨੇ, ਮੈਂ ਨਹੀਂ, ਉਹ ਮੈਂ ਕਿਹਾ ਕੋਈ ਮੈਨੂੰ ਕੰਮ ਦੱਸ ਦੇ, ਮੈਂ ਤੇਰਾ ਤਾਬਿਆ ਦੱਸ ਦਾ। ਇਲੈਕਸ਼ਨ ਲੜੇ ਤਾਂ ਫਿਰ ਕੀ ਹੋਇਆ, ਆਪਸ ਵਿੱਚ ਸਲਾਮ ਦੁਆ ਜਾਂ ਕੋਈ ਅੱਛੀ ਗੱਲ ਕਰ ਲੈਣੀ ਚਾਹੀਦੀ ਹੈ, ਸਾਡੇ ਰਿਵਾਜ ਨਹੀਂ, ਸਾਡੇ ਮਰੀਦ ਕੇ ਨਾਰੰਗ ਜਿਹੜੇ ਇਲੈਕਸ਼ਨ ਲੜਨੇ ਆ, ਮਿਲਣੇ ਵੀ ਆ, ਸ਼ਾਦੀਆਂ ਵਿਆਹ ਸਾਰੇ ਬਿਲਕੁਲ ਉਸ ਤਰ੍ਹਾਂ, ਇਹ ਇਮਾਨ ਵਾਲਾ ਗੱਲ ਹੈ। ਔਰ ਉਹਨਾਂ ਦੇ ਕੰਮ ਅਸੀਂ ਇੱਕ ਦੂਜੇ ਨੂੰ ਕਹਿ ਵੀ ਦਿੰਦੇ ਹਾਂ ਕਿ ਅਗਰ ਉਹ ਮੈਂ ਹੋਵਾਂ ਤਾਂ ਮੇਰੇ ਕਾਰਨ ਹੀ ਕਹਿ ਛੱਡਦੇ ਨੇ ਕਿਤੇ ਕਿ ਯਾਰ ਇਹ ਸਾਡਾ ਕੰਮ ਕਰਾ ਛੱਡਣਾ। ਇੱਥੇ ਕੋਈ ਅਜੀਬ ਹੀ ਰਿਵਾਜ਼ ਹੈ, ਇੱਥੇ ਮੀਆਂ ਸਾਹਿਬ ਉਹ ਮਿਹਨਤ ਕਰ ਕਰ ਕੇ ਅੱਡੀਆਂ ਰਗੜ ਰਗੜ ਕੇ ਉਹਨਾਂ ਨੂੰ ਅੱਲਾ ਤੋਂ ਬਾਅਦ ਅਸਾਂ ਸਾਰਿਆਂ ਮਿਲ ਕੇ ਕਰਾਇਆ, ਹੁਣ ਉਹ ਸ਼ੁਰੂ ਹੋ ਗਏ ਨੇ। ਬਾਈ ਤੁਸੀਂ ਤਾਂ ਠੀਕ ਹੈ ਸਿਆਸੀ ਤੌਰ 'ਤੇ, ਤੁਸੀਂ ਇੱਕ ਬੇਅਸੂਲ, ਤੁਹਾਡੀ ਸਿਆਸਤ ਤੁਸੀਂ ਮੁਸਲਸਲ ਬੇਅਸੂਲੀ ਕਰ ਰਹੇ ਹੋ, ਔਰ ਲੋਕਾਂ ਨੂੰ ਇਹ ਬੇਅਸੂਲੀ ਭੁੱਲਦੀ ਨਹੀਂ ਕਦੀ ਵੀ, ਐਤਕੀ ਵੀ ਮਰ ਕੇ ਥੋੜ੍ਹੇ ਜਿਹੇ ਵੋਟਾਂ ਤੋਂ ਜਿਤਾਇਆ, ਜਿੱਥੇ ਸਾਡੇ ਦੂਜੇ ਐਮ ਪੀ ਏ 20-30 ਹਜ਼ਾਰ ਨਾਲ ਜਿੱਤੇ ਨੇ, ਅੱਲਾਹ ਤਾਲਾ ਦੇ ਫਜ਼ਲ ਨਾਲ ਮੇਰਾ ਵੀ ਬੜਾ ਮਾਰਜਨ ਸੀ ਉੱਥੇ, ਉਹ ਮਰ ਕੇ 2000 ਤੋਂ ਕੁਝ 2200-2300 ਤੋਂ ਜਿੱਤੇ ਨੇ, ਔਰ ਇੰਨਾ ਮਤਲਬ ਘੀਸੀਆਂ ਮੈਂ ਕੀਤੀਆਂ ਖੁਦਾ ਸ਼ਾਇਦ, ਔਰ ਰੋਜ਼ਾ ਜ਼ੇਬ ਨੂੰ ਰੋਜ਼ਾ ਜ਼ੇਬ ਨੂੰ ਅਸੀਂ ਕੰਡ ਬਰੇ ਮਾਰਿਆ, ਬੰਦਾ ਉਹ ਲਈਦਾ ਨਹੀਂ ਸੀ ਸਾਡੇ ਤੋਂ, ਅਤੇ ਮਕਸਦ ਇਹ ਕਿ ਉਹਨਾਂ ਨੂੰ ਬਚਾਏ ਇਸ ਦੇ ਕਿ ਉਹ ਕਦੀ ਹਾਜੀ ਅਸਲਮ ਦੇ ਦੁਆਲੇ ਹੋ ਜਾਂਦੇ ਨੇ, ਪੁੱਛੋ ਨੇ ਉੱਥੇ ਹੀ ਸੰਧੀ ਪਾਈਪ ਕਦੀ ਇੱਥੇ ਹੁਣ ਸ਼ੁਰੂ ਹੋ ਗਿਆ ਨੇ। ਇੱਥੇ ਸਾਡੇ ਸਾਰੇ ਆ ਬਰਖੁਰਦਾਰ ਨੇ, ਸ਼ਫਕਤ ਏ, ਅਲੀ ਆਬਦ ਏ, ਹਾਜੀ ਰਊਫ ਏ, ਰਜ਼ਵਾਨ ਏ, ਸਾਰੀ ਟੀਮ ਜਿਹੜੀ ਨਾ ਇਹਨਾਂ ਨੇ ਮਿਲ ਜੁਲ ਕੇ ਸਾਨੂੰ ਧੱਕਾ ਛੱਕਾ ਮੈਨੂੰ ਲਾਉਂਦੇ ਨੇ ਜੀ ਬਿਲਕੁਲ। ਮੈਂ ਫੈਸਲ ਨੂੰ ਕਿਹਾ ਕਿ ਯਾਰ ਦਿਆਂਦਾ ਜੀ ਤੁਹਾਡੀ ਮਿਹਰਬਾਨੀ, ਮੈਂ ਕਿਹਾ ਨਹੀਂ ਇਹ ਤੇਰੀ ਹਿੰਮਤ ਹੈ ਕਿ ਤੂੰ ਸਾਨੂੰ ਆਉਂਦਾ ਰਿਹਾ, ਧੱਕਾ ਮਾਰਦਾ ਰਿਹਾ ਤਾਂ ਅਸੀਂ ਅੱਗੇ ਤੁਰਦੇ ਰਹੇ, ਵਰਨਾ ਸਾਨੂੰ ਤਾਂ ਹੋਸ਼ ਹੀ ਨਹੀਂ ਹੁੰਦੀ, ਇੰਨੀ ਮਸਰੂਫੀਅਤ ਹੁੰਦੀ ਹੈ ਉਹ ਤਾਂ ਕੌਮੀ ਸਤਾ 'ਤੇ। ਫਿਰ ਰਾਤ 1 ਵਜੇ ਵੀ ਆਉਂਦਾ ਸੀ ਤਾਂ ਮੈਂ ਇੱਕ ਦਫ਼ਾ ਤਾਂ ਮੈਂ ਤੰਗ ਆ ਕੇ ਕਿਹਾ ਕਿ ਮੈਂ ਕਿਹਾ ਯਾਰ ਗਾਜ਼ੀਪੁਰ ਨੂੰ ਨਹੀਂ ਗੈਸ ਨਹੀਂ ਉਹ ਚੱਲਣ ਦਿੰਦੇ ਤਾਂ ਦਫ਼ਾ ਕਰੋ, ਮੈਂ ਤਾਂ ਥੱਕ ਗਿਆ ਵਾਂ। ਲੇਕਿਨ ਇਹਨੇ ਮੈਨੂੰ ਫਿਰ ਖੜਾ ਕਰ ਦਿੱਤਾ, ਇਹਨੇ ਕਿਹਾ ਨਹੀਂ ਜੀ ਚਲਾਣੀ ਬੜੀ ਚਲਾਣੀ ਹੈ ਸਰ, ਚਲਾਣੀ ਹੈ, ਇੰਨਾ ਕੰਮ ਕੀਤਾ 99% ਤੋਂ ਉਹਨੇ ਅੱਗ ਵੀ ਨਾ ਲਾਈ ਹੈ ਅਸੀਂ। ਉਹ ਬੜਾ ਇਹ ਲੰਮਾ ਜਿਹੜਾ ਨਾ ਕਿਤਾਬ ਲਿਖੀ ਜਾ ਸਕਦੀ ਹੈ ਜੀ, ਇਮਾਨਦਾਰੀ ਨਾਲ ਤੁਹਾਨੂੰ ਨਹੀਂ ਪਤਾ, ਇਹ ਤਾਂ ਦੱਸ ਨਹੀਂ ਸਕਦੇ ਦਰਖਾਸਤਾਂ ਕਿਵੇਂ ਦਿੱਤੀਆਂ ਨੇ, ਕਿਸ ਤਰ੍ਹਾਂ ਮਤਲਬ ਮਿੰਟ ਮਿੰਟ ਦੇ, ਹੁਣ ਉਹ ਆ ਗਿਆ ਜੀ, ਹੁਣ ਉਹ ਆ ਗਿਆ ਜੀ, ਹੁਣ ਉਹ ਪੈ ਗਿਆ, ਇਹਨਾਂ ਨੂੰ ਉਂਝ ਚੱਲਣਾ ਪੈਣਾ ਜੀ ਤਾਂ ਹੀ ਕਾਮਯਾਬ ਨਹੀਂ, ਕਾਮਯਾਬ ਇੱਥੇ ਕੱਖ ਨਹੀਂ, ਇੱਥੇ ਅੱਲਾ ਮਿਹਰਬਾਨੀ, ਇੱਥੇ ਆ ਗਿਆ ਸਾਰਾ ਕੁਝ ਹੋ ਜਾਏਗਾ, ਹਾਂ ਕਮਲ ਹੋ ਗਿਆ ਤੇ ਉਹ ਕੋਈ ਐਸਾ ਇਸ਼ੂ ਨਹੀਂ, ਈਸਨ ਦਾ ਵੀ ਕੋਈ ਇਸ਼ੂ ਨਹੀਂ, ਕੋਈ ਨਹੀਂ। ਦੂਜਾ ਫਤੂ ਵਾਲਾ ਵੀ ਮੈਂ ਦੱਸ ਰਿਹਾ, ਔਰ ਚੱਕੀ ਘੇਰਾ ਵੀ ਦੱਸ ਰਿਹਾ, ਕੋਈ ਪਿੰਡ ਸਾਰੇ
इंशाल्लाह ताला ये सारे तुसी साढ़े बड़े सारे कोड़ में मुँह तो माशाल्लाह बड़ा जबरदस्त पेंड है, पढ़े लिखे लोग ने, मुलाजमत पेशा भी ने, अफसर भी ने, मुलाजम भी ने, इन्हें पता सारी गल का पता लग भी सकता है, कोई ऐसा इशू नहीं। बाकी हम उन्होंने इस काम तो अस रोक नहीं सकते हैं भी कि लगे लुगे फिर तो मैं की कह सकना अपना इज्जत ही गवाते ने पै असी तो उन्होंने चलो थोड़ा बहुत इतराम है कि चलो यार कोई गल नहीं जिस तरह की वैन है। मियाँ साहब ना तो बड़ा गुस्सा है, मैं इन्हों ठंडा छंडा करता रहना कि नहीं यार दफा मारो कोई गल नहीं, आदत ने इस तरह के ने एक दफा सानू उन्होंने इस्तेमाल कर लिया और इंदा तो बड़ा मुश्किल है क्योंकि ऐतकी भी मैं मियाँ साहब न पता नहीं किमें मनाया मियाँ नवाज शरीफ साहब जी पता नहीं यार लुट्ट है ओ मैं आखा चलो जी छोड़ो मैं जो कहना तुसा क्या थोड़ा जो और बड़ा लोटी मैं कह जी नहीं हुंदा आपकी ओ मेरे शर्मिंदगी जरूर है बड़ी सख्त शर्मिंदगी है खुदा की कसम मतलब मैं जवाब दे उठे है ना उन्हें क्या यार तेन क्या सी ना टिकट दे ना तो मैं एवं कर बैठा बस एक नहीं थोड़ा जा ये तो ना तो होता लेकिन वो तो उठे ही होती सुई उठे ही है पितल का बना आता है तो यार सूरत हाल है तो मैं इंशाल्लाह तो आनू गैस दी मुबारकबाद देना मेहरबानी जिंदाबाद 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 शौकत मुनीर जिंदाबाद इस वेले अपोजिशन है जिवें एक तूफान चल रहा साडे खिलाफ एक कहर का समा है कोई इतनी सियासी इंतकामी कार्रवाइया हो रही ने कि तुम सोच नहीं सकते साढ़े नाल किस तरह कर रहे हैं फड़ फड़ अंदर दे रहे हैं जायदादा खो रहे हैं टा रहे हैं कार्बल डोज कर रहे हैं लेकिन इसके बावजूद साढ़ा तुहाडी खिदमत का जो जज्बा है ना वो मठा नहीं होंगे असं मुसलसल कर रहे हैं इस वे जी कोई एक इंच भी गुंजाइश नहीं असी वो एक फुट गुंजाइश लई है अपनी हिम्मत के नाल अल्लाह के फजल के नाल सारिया चीज़ा मेरे साथी जड़े ने मेरा हाले उन्हें तक तंगी मैं नहीं पहुँचा देता जो मर्जी हो जाए मैं इंशाल्लाह उन्होंने कंफर्टेबल रखे है ते तुहानू फिर एक बार मुबारक तो बड़ी अच्छी चाह पियाई इन्हें शौकत साहब तो हुण पूरी हिम्मत करो शर्माना शर्मूना नहीं ता कि गैस के कनैक्शन भी जनाब मलक नवाज पटवारी।